ਪਿਆਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਵੈਦ ਚਰਨ ਕਮਲ ਸਿੰਘ ਧੂਰੀ, ਜ਼ਿਲ੍ਹਾ ਸੰਗਰੂਰ ਤੋਂ। ਅੱਜ ਦਾ ਆਪਣਾ ਵਿਸ਼ਾ ਹੈ ਅਨਿੰਦਰਾ, ਨੀਂਦ ਨਾ ਆਉਣਾ। ਜਿਸ ਤਰ੍ਹਾਂ ਅੱਜ ਦੇ ਸਮੇਂ ਦੇ ਵਿੱਚ ਇਹ ਗੱਲ ਆਮ ਹੋ ਚੁੱਕੀ ਹੈ, ਬਹੁਤ ਲੋਕਾਂ ਨੂੰ ਨੀਂਦ ਨਹੀਂ ਆਉਂਦੀ। ਔਰ ਸਾਡੇ ਕੋਲ ਐਸੇ ਬਹੁਤ ਮਰੀਜ਼ ਆਉਂਦੇ ਨੇ ਜਿਹੜੇ ਦੱਸਦੇ ਨੇ ਸਾਨੂੰ ਇੱਕ ਦੋ ਗੋਲੀਆਂ ਤਾਂ ਨੀਂਦ ਦੀ ਆਮ ਗੱਲ ਹੈ ਵੀ ਚਲੋ ਲੈ ਲੈਂਦਾ ਕੋਈ, ਪਰ ਜਿਹੜੇ ਦੱਸਦੇ ਨੇ ਕਿ ਦਸ ਦਸ ਵੀਹ ਵੀਹ ਪੱਚੀ ਪੱਚੀ ਗੋਲੀਆਂ ਲੈ ਕੇ ਵੀ ਸਾਨੂੰ ਨੀਂਦ ਨਹੀਂ ਆਉਂਦੀ, ਵੀ ਪਹਿਲਾਂ ਸਾਨੂੰ ਨੀਂਦ ਆਉਂਦੀ ਹੁੰਦੀ ਸੀ, ਉਸ ਤੋਂ ਬਾਅਦ ਸਾਨੂੰ ਨੀਂਦ ਉਹਨੂੰ ਹਟ ਗਈ, ਦਸ ਦਸ ਵੀਹ ਵੀਹ ਪੱਚੀ ਪੱਚੀ ਗੋਲੀਆਂ ਵੀ ਕੰਮ ਨਹੀਂ ਕਰਦੀਆਂ ਗਈਆਂ ਹੁੰਦਾ ਨੀਂਦ ਦੀਆਂ ਜਿਹੜੇ ਖਾਂਦੇ ਨੇ। ਔਰ ਇੰਨੀ ਜ਼ਿਆਦਾ ਹੈਰਾਨਗੀ ਹੁੰਦੀ ਆ ਕਿ ਇੰਨੇ ਇੰਨੇ ਗੋਲੀਆਂ ਲੈ ਕੇ ਵੀ ਨੀਂਦ ਨਾ ਆਉਣੀ, ਬਹੁਤ ਮਤਲਬ ਕਿ ਬਹੁਤ ਵੱਡੀ ਸਮੱਸਿਆ ਅੱਜ ਦੀ ਬਣੀ ਹੋਈ ਹੈ ਇਹ ਨੀਂਦ ਨਾ ਆਉਣਾ, ਕਿਉਂਕਿ ਸਾਡਾ ਲਾਈਫ ਸਟਾਈਲ, ਸਾਡਾ ਕੰਮ ਕਾਰ, ਸਾਡਾ ਖਾਣ ਪਾਣ ਇੱਦਾਂ ਦਾ ਹੋ ਚੁੱਕਿਆ ਅੱਜ ਦੇ ਸਮੇਂ ਦੇ ਵਿੱਚ ਕਿ ਇਹ ਆਮ ਬਿਮਾਰੀ ਬਣ ਚੁੱਕੀ ਹੈ ਨੀਂਦ ਨਾ ਆਉਣੀ। ਸਟ੍ਰੈਸ ਹੈ ਅੱਜ ਕੱਲ੍ਹ ਹਰ ਇੱਕ ਦੇ ਦਿਮਾਗ 'ਤੇ, ਟੈਨਸ਼ਨ ਹੈ, ਸਟ੍ਰੈਸ, ਕੰਮ ਕਾਰ ਦੀ, ਪਰਿਵਾਰਕ, ਸਭ ਤਰ੍ਹਾਂ ਦੀਆਂ ਅੱਜ ਕੱਲ੍ਹ ਸਟ੍ਰੈਸ ਨੇ, ਜਿਹਨਾਂ ਕਾਰਨਾਂ ਕਰਕੇ ਨੀਂਦ ਨਾ ਆਉਣਾ ਅੱਜ ਕੱਲ੍ਹ ਕਾਮਨ ਹੈ, ਆਮ ਹੋ ਚੁੱਕਿਆ। ਕਿਉਂਕਿ ਆਯੁਰਵੇਦ ਦੇ ਵਿੱਚ ਜੋ ਬਿਮਾਰੀਆਂ ਦੇ ਮੁੱਖ ਕਾਰਨ ਦੱਸੇ ਗਏ ਨੇ ਉਹ ਕੀ ਨੇ, ਉਹ ਹੈ ਮਿੱਥਿਆ ਆਹਾਰ, ਮਿੱਥਿਆ ਵਿਹਾਰ। ਆਯੁਰਵੇਦ ਸ਼ਾਸਤਰਾਂ ਦੇ ਵਿੱਚੋਂ ਸਾਨੂੰ ਜੋ ਗਿਆਨ ਮਿਲਦਾ, ਆਯੁਰਵੇਦ ਕਹਿੰਦਾ ਕਿ ਤੁਸੀਂ ਰੋਗੀ ਕਿਉਂ, ਅਸੀਂ ਰੋਗੀ ਹਾਂ ਮਿੱਥਿਆ ਆਹਾਰ ਔਰ ਮਿੱਥਿਆ ਵਿਹਾਰ ਕਰਕੇ, ਇਹ ਸਾਡੇ ਰੋਗਾਂ ਦਾ ਮੁੱਖ ਕਾਰਨ ਹੈ। ਮਿੱਥਿਆ ਆਹਾਰ ਮਤਲਬ ਗਲਤ ਸਾਡਾ ਆਹਾਰ ਵਿਹਾਰ, ਸਾਡਾ ਗਲਤ ਆਹਾਰ। ਮਿੱਥਿਆ ਵਿਹਾਰ ਸਾਡਾ ਗਲਤ ਲਾਈਫ ਸਟਾਈਲ, ਸਾਡਾ ਦਿਨ ਚਰਿਆ, ਇਹਨਾਂ ਕਾਰਨਾਂ ਕਰਕੇ ਅਸੀਂ ਅੱਜ ਰੋਗੀ ਹੋਈ ਜਾਂਦੇ ਹਾਂ, ਨਵੀਆਂ ਨਵੀਆਂ ਬਿਮਾਰੀਆਂ ਅਸੀਂ ਆਪ ਸਹੇੜ ਰਹੇ ਹਾਂ। ਔਰ ਆਯੁਰਵੇਦ ਨੂੰ ਸਾਨੂੰ ਅਪਣਾਉਣਾ ਚਾਹੀਦਾ, ਆਯੁਰਵੇਦ ਦੀਆਂ ਜੋ ਗੱਲਾਂ ਨੇ ਸਾਨੂੰ ਉਹਨਾਂ 'ਤੇ ਅਮਲ ਕਰਨਾ ਚਾਹੀਦਾ, ਕਿਉਂਕਿ ਉਹ ਸਿੱਧ ਕੀਤੇ ਹੋਏ ਆਯੁਰਵੇਦ ਦੇ ਫਾਰਮੂਲੇ ਨੇ ਜੋ ਗ੍ਰੰਥਾਂ ਦੇ ਵਿੱਚ, ਚਰਕ, ਸੁਸ਼ਰਤ, ਸੁਸ਼ਰਤ ਸ਼ਹਿਨਤਾ, ਜਿੰਨੇ ਵੀ ਆਯੁਰਵੇਦ ਦੇ ਪੁਰਾਣੇ ਪਰੰਪਰਾਗਤ ਗ੍ਰੰਥ ਨੇ ਉਹਨਾਂ ਦੇ ਵਿੱਚ ਸਾਨੂੰ ਬਹੁਤ ਗਿਆਨ ਮਿਲਦਾ। ਸੋ ਅੱਜ ਦਾ ਆਪਣਾ ਆਪਣੇ ਵਿਸ਼ੇ ਵੱਲ ਆਈਏ ਆਪਾਂ, ਅਨਿੰਦਰਾ ਔਰ ਇਸ ਬਿਮਾਰੀ ਤੋਂ ਤੁਸੀਂ ਕਿਵੇਂ ਛੁਟਕਾਰਾ ਪਾ ਸਕਦੇ ਹੋ, ਇਹਦੇ ਵਾਸਤੇ ਜੋ ਫਾਰਮੂਲਾ ਤੁਹਾਨੂੰ ਦੱਸਣ ਲੱਗਿਆ ਮੈਂ, ਤੁਸੀਂ ਨੋਟ ਕਰ ਲਵੋ। ਸੋ ਜੋ ਤੁਸੀਂ ਦਰੱਬੇ ਲੈਣੇ, ਦੋ ਚੀਜ਼ਾਂ ਲੈਣੀਆਂ ਨੇ ਆਪਣਾ, ਸਭ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਜ਼ਰੂਰ ਸਬਸਕ੍ਰਾਈਬ ਕਰ ਲਵੋ, ਤਾਂ ਜੋ ਸਾਡੀ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ, ਔਰ ਬੈਲ ਦੇ ਆਈਕਨ ਨੂੰ ਜ਼ਰੂਰ ਦਬਾਓ, ਸਾਡੀ ਨਵੀਂ ਅਪਡੇਟ, ਨਵੀਂ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਜਾਏਗੀ। ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਿਓ, ਹੋਰਾਂ ਨੂੰ ਵੀ ਦੱਸਿਓ, ਕਿਉਂਕਿ ਇਹ ਬਿਮਾਰੀ ਤੋਂ ਬਹੁਤ ਜ਼ਿਆਦਾ ਲੋਕ ਪਰੇਸ਼ਾਨ ਨੇ, ਤਕਰੀਬਨ ਹਰ ਪਰਿਵਾਰ ਦੇ ਵਿੱਚ ਇੱਦਾਂ ਦੀ ਸਮੱਸਿਆ ਅੱਜ ਕੱਲ੍ਹ ਆਮ ਹੈ। ਸੋ ਤੁਸੀਂ ਨੋਟ ਕਰ ਲਓ, ਜਿਹੜੀ ਜੜੀ ਬੂਟੀਆਂ ਤੁਸੀਂ ਦਰੱਬੇ ਲੈਣੇ ਨੇ ਔਰ ਤੁਸੀਂ ਆਪਣੇ ਘਰ ਨੂੰ ਤਿਆਰ ਕਰਕੇ ਇਹ ਬਿਮਾਰੀ ਦੇ ਫਾਰਮੂਲਾ ਜੋ ਦੱਸਣ ਲੱਗਿਆ, ਤੁਸੀਂ ਇਹਦਾ ਛੁਟਕਾਰਾ ਪਾ ਸਕਦੇ ਹੋ ਇਸ ਬਿਮਾਰੀ ਤੋਂ, ਨੀਂਦ ਨਾ ਆਉਣ ਦੀ ਬਿਮਾਰੀ ਹੈ ਜਿਹੜੀ। ਔਰ ਨਾਲ ਨਾਲ ਤੁਹਾਡਾ ਅਗਰ ਮਾਈਗ੍ਰੇਨ ਹੈ, ਸਿਰ ਦਰਦ ਰਹਿੰਦਾ, ਦਿਮਾਗੀ ਕਮਜ਼ੋਰੀ ਹੈ, ਸਟ੍ਰੈਸ ਕਰਕੇ ਔਰ ਯਾਦਦਾਸ਼ਤ ਘੱਟ ਗਈ ਹੈ, ਇਹ ਫਾਰਮੂਲੇ ਨਾਲ ਉਹ ਵੀ ਠੀਕ ਹੋ ਗਈ। ਨਾਲ ਉੱਚ ਰਕਤ ਚਾਪ, ਅਸੀਂ ਕਹਿੰਦੇ ਹਾਂ ਆਯੁਰਵੇਦ ਦੇ ਵਿੱਚ, ਉੱਚ ਰਕਤ ਚਾਪ ਮੀਨਸ ਹਾਈ ਬੀ ਪੀ, ਹਾਈ ਬਲੱਡ ਪ੍ਰੈਸ਼ਰ, ਉਹਦੇ ਵਿੱਚ ਵੀ ਇਹ ਕੰਮ ਕਰੇਗਾ ਫਾਰਮੂਲਾ। ਤੁਹਾਡਾ ਰਕਤ ਚਾਪ ਜੋ, ਤੁਹਾਡਾ ਬਲੱਡ ਪ੍ਰੈਸ਼ਰ, ਉਹ ਵੀ ਨੋਰਮਲ ਰਹੇਗਾ। ਤੁਸੀਂ ਜਿਹੜੀ ਚੀਜ਼ਾਂ ਲੈਣੀਆਂ ਨੇ ਨੋਟ ਕਰ ਲਵੋ। ਨੰਬਰ ਇੱਕ, ਤੁਸੀਂ ਜੋ ਲੈਣਾ ਸਰਪਗੰਧਾ ਲੈਣੀ ਹੈ, ਸਰਪਗੰਧਾ ਲੈ ਲਓ 60 ਗ੍ਰਾਮ, ਔਰ ਬੱਚ ਹੁੰਦੀ ਹੈ ਘੋੜ, ਗੋੜ ਬੱਚ ਕਹਿ ਦਿੰਦੇ ਅਸੀਂ, ਬੱਚ ਲੈਣੀ ਆ 30 ਗ੍ਰਾਮ, ਖੁਰਾਸਾਨੀ ਅਜਵਾਇਣ 30 ਗ੍ਰਾਮ, ਸੰਖ ਪੁਸ਼ਪੀ 30 ਗ੍ਰਾਮ, ਬ੍ਰਹਮੀ ਬੂਟੀ, ਬ੍ਰਹਮੀ ਹੁੰਦੀ ਹੈ ਜੋ 30 ਗ੍ਰਾਮ, ਔਰ ਅਸ਼ਵਗੰਧਾ 30 ਗ੍ਰਾਮ। ਇਹ 6 ਚੀਜ਼ਾਂ ਦਾ ਕੰਬੀਨੇਸ਼ਨ ਹੈ, ਇਹਨੂੰ ਤੁਸੀਂ ਲੈ ਕੇ ਸਾਰੇ ਦਰੱਬਿਆਂ ਨੂੰ, ਸਾਰੀਆਂ ਚੀਜ਼ਾਂ ਨੂੰ ਲੈ ਕੇ ਇਹਦਾ ਚੂਰਨ ਕਰ ਲਵੋ, ਔਰ ਚੂਰਨ ਕਰਕੇ ਇਹਨੂੰ ਸੇਫ ਕਿਸੇ ਕੰਟੇਨਰ 'ਚ ਪਾ ਕੇ ਏਅਰਟਾਈਟ 'ਚ ਰੱਖ ਲਓ। ਇਹਦਾ ਇੱਕ ਇੱਕ ਚਮਚ, ਮਤਲਬ 4 ਤੋਂ 5 ਗ੍ਰਾਮ ਦੀ ਡੋਜ਼ ਲੈਣੀ ਤੁਸੀਂ, ਇੱਕ ਚਮਚ ਸੁਬਾਹ, ਇੱਕ ਚਮਚ ਸ਼ਾਮ ਨੂੰ, ਖਾਣਾ ਖਾਣ ਤੋਂ ਤਕਰੀਬਨ ਅੱਧਾ ਘੰਟਾ ਬਾਅਦ ਤੁਸੀਂ ਇਹਦਾ ਸੇਵਨ ਕਰੋ। ਰਾਤ ਨੂੰ ਸੌਣ ਲੱਗੇ ਸੇਵਨ ਕਰ ਲਵੋ, ਪਾਣੀ ਨਾਲ, ਜਲ ਨਾਲ ਸੇਵਨ ਕਰਨਾ ਇਹਦਾ, ਔਰ ਇੱਕ ਵਾਰੀ ਦਿਨੇ ਖਾਣੇ ਤੋਂ ਬਾਅਦ ਕਰ ਲਵੋ। ਇੱਕ ਇੱਕ ਚਮਚ, ਅੱਧਾ ਚਮਚ ਤੋਂ ਲੈ ਕੇ ਇੱਕ ਚਮਚ ਇਹਦਾ ਸੇਵਨ ਕਰਨਾ। ਔਰ ਤੁਸੀਂ ਕੋਈ ਹੋਰ ਡਿਟੇਲ ਦੇ ਵਿੱਚ ਕੋਈ ਜਾਣਕਾਰੀ ਚਾਹੁੰਦੇ ਹੋ ਤਾਂ ਸਾਡੇ ਨੰਬਰ 'ਤੇ ਕਾਲ ਵੀ ਕਰ ਸਕਦੇ ਹੋ, ਸੰਪਰਕ ਕਰ ਸਕਦੇ ਹੋ, ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਲਿਖਿਆ ਹੁੰਦਾ। ਸੋ ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਧੂਰੀ ਵੱਲੋਂ ਇਹ ਅਸੀਂ ਜੋ ਇੱਕ ਸਿਹਤ ਠੀਕ ਰੱਖਣ ਵਾਸਤੇ ਹੈਲਥ ਟਿਪਸ ਤੁਹਾਡੇ ਵਾਸਤੇ ਲੈ ਕੇ ਆਉਣੇ ਆ। ਸੋ ਤੁਸੀਂ ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸੋ ਤੁਹਾਡਾ ਸਭ ਦਾ ਧੰਨਵਾਦ, ਸਤਿ ਸ਼੍ਰੀ ਅਕਾਲ।